ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪ ਚ ਆਪਾਂ ਖਬਰਾਂ ਬਾਰੇ ਗੱਲਾਂ ਕਰਾਂਗੇ ਕਿ ਵੱਖਰੇ ਵੱਖਰੇ ਮੁਲਕਾਂ 'ਚ ਆਪਣੇ ਭੈਣ ਜੀ ਜੁੜੇ ਨੇ। ਨਿਊਜ਼ੀਲੈਂਡ ਤੋਂ ਆਪਣੇ ਵੀਰ ਜੀ ਜੁੜੇ ਹੋਏ ਨੇ, UK ਤੋਂ, ਤੇ ਮੈਂ ਕੈਨੇਡਾ ਤੋਂ। ਤੇ ਆਪਾਂ ਥੋੜਾ ਸਿਚੁਏਸ਼ਨ ਦੱਸਾਂਗੇ। ਮੈਂ ਥੋੜਾ ਪਹਿਲਾਂ ਇੱਥੋਂ ਸ਼ੁਰੂ ਕਰ ਦਿੰਦਾ ਕੈਨੇਡਾ ਦੀ ਨਿਊਜ਼। ਕਿ ਇੱਕ ਕਾਫਲਾ ਆਪਣਾ ਚੱਲਿਆ ਇੱਥੋਂ ਵੱਖਰੇ ਵੱਖਰੇ ਸੂਬਿਆਂ ਤੋਂ ਟਰੱਕ ਲੈ ਕੇ, ਆਪਣੇ ਜਿੰਨੇ ਟਰੱਕਰ ਵੀਰ ਨੇ, ਕਿਉਂਕਿ ਉਹਨਾਂ ਦੇ ਰੋਕ ਲਾਈ ਗਈ ਆ ਕਿ ਉਹ ਕ੍ਰਾਸ ਬਾਰਡਰ ਨਹੀਂ ਕਰ ਸਕਦੇ, ਜਾਂ ਉਹਨਾਂ ਨੂੰ ਟੀਕਾ ਲਵਾਉਣਾ ਹੀ ਪੈਣਾ ਤਾਂ ਹੀ ਕ੍ਰਾਸ ਬਾਰਡਰ ਕਰ ਸਕਦੇ ਆ। ਬਹੁਤਿਆਂ ਨੇ ਲਵਾਇਆ ਨੀਗਾ ਤੇ ਕਈਆਂ ਨੇ ਲਵਾ ਵੀ ਲਏ ਨੇ, ਪਰ ਜਿੰਨਾ ਇਹ ਮਤਲਬ ਉਹ ਕਹਿ ਰਹੇ ਨੇ ਕਿ ਇਹ ਚੋਇਸ ਹੋਣੀ ਚਾਹੀਦੀ ਹੈ ਹਰ ਇੱਕ ਕੋਲੇ, ਫੋਰਸ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੀਆਂ ਨੌਕਰੀਆਂ ਜਾ ਰਹੀਆਂ ਨੇ। ਤਾਂ ਕਰਕੇ ਇਹ ਟਰੱਕਰ ਸਾਰੇ ਇਕੱਠੇ ਹੋ ਕੇ ਇੱਕ ਉਹਨਾਂ ਨੇ GoFundMe ਪੇਜ ਵੀ ਬਣਾਇਆ, ਜਿੱਥੇ ਪੈਸੇ ਬਹੁਤ ਇਕੱਠੇ ਹੋ ਰਹੇ ਨੇ। ਹੁਣ $4 ਮਿਲੀਅਨ ਇਕੱਠਾ ਹੋ ਗਿਆ, ਜੋ ਕਿ GoFundMe ਵਾਲਿਆਂ ਨੇ ਉਹਨਾਂ ਦੇ ਰੋਕ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਇਹ ਪੈਸਾ ਇਹਨਾਂ ਦਾ ਫਰੀਜ਼ ਹੋ ਜਾਏ, ਪਰ ਮੈਨੂੰ ਲੱਗਦਾ ਨਹੀਂ ਹੋਇਆ। ਪਰ ਇਹ ਇੱਕ ਖਬਰ ਨਾਲ ਥੋੜੇ ਉਹ ਘੱਟ ਵੀ ਸਕਦੇ ਨੇ ਕਿ ਫੰਡਿੰਗ ਜਿਹੜੀ ਸਪੀਡ ਸੀਗੀ, ਜਿਹੜੀ ਆਲਮੋਸਟ 1-2 ਦਿਨਾਂ 'ਚ 1 ਮਿਲੀਅਨ ਇਕੱਠਾ ਹੋ ਰਿਹਾ ਸੀਗਾ, ਤੇ ਬਹੁਤ ਜ਼ਿਆਦਾ ਸਪੋਰਟ ਆ ਲੋਕਾਂ ਦੀ। ਤੇ ਲੋਕੀ ਆ ਇੱਥੇ ਬ੍ਰਿਜਾਂ ਤੇ ਸਾਰੇ ਪਾਸੇ ਚੜ ਕੇ ਉਹਨਾਂ ਦੀ ਇੰਨੀ ਸਪੋਰਟ ਵਿੱਚ ਨੇ, ਜਾ ਰਹੇ ਨੇ ਉਹਨਾਂ ਦੇ ਨਾਲ। ਤੇ ਜਨਵਰੀ 29 ਉਹਨਾਂ ਨੇ ਓਟਵਾ, ਜਿਵੇਂ ਆਪਣੇ ਕਿਸਾਨ ਵੀਰਾਂ ਨੇ, ਭੈਣਾਂ ਨੇ ਰਲ ਕੇ, ਸਾਰਿਆਂ ਨੇ, ਕਿਸਾਨਾਂ ਨੇ ਆਪਣੇ ਦਿੱਲੀ ਵਿੱਚ ਘੇਰਾ ਪਾ ਲਿਆ ਸੀਗਾ, ਦਿੱਲੀ ਨੂੰ, ਕੈਪੀਟਲ ਨੂੰ। ਏਦਾਂ ਹੀ ਉਹਨਾਂ ਦੀ ਸੋਚ ਆ ਆਪਣੇ ਟਰੱਕਰਾਂ ਵੀਰਾਂ ਦੀ ਇੱਥੇ ਕੈਨੇਡਾ ਵਿੱਚ। ਉਹ ਵੀ ਓਟਵਾ ਜਾ ਕੇ ਰਾਜਧਾਨੀ 'ਚ, ਉੱਥੇ ਜਿਹੜੀ ਪਾਰਲੀਮੈਂਟ ਆ ਉਹਦੇ ਆਲੇ ਦੁਆਲੇ ਉਹਨਾਂ ਨੇ ਘੇਰਾ ਪਾਉਣਾ ਇੱਕ ਤਰ੍ਹਾਂ ਦਾ। ਜਿੰਨਾ ਤੱਕ ਆ ਮੈਂਡੇਟ ਜਿਹੜੀਆਂ ਹਟ ਨਹੀਂ ਜਾਂਦੀ ਉਹਨਾਂ ਤੱਕ ਉਹਨਾਂ ਨੇ, ਉਹ ਕਹਿੰਦੇ ਅਸੀਂ ਮੁੜਨਾ ਨਹੀਂ। ਤੇ ਆਪਣੇ ਵੀ ਕੁਝ ਵੀਰ ਨੇ ਜਿਹੜੇ ਓਨਟਾਰੀਓ ਵੱਲ, ਉਹ ਵੀ ਲੰਗਰ ਤਿਆਰ ਕਰ ਰਹੇ ਉਹਨਾਂ ਦੀ ਖਾਤਰ। ਅੱਜ ਵਿਨੀਪੈਗ ਤੋਂ ਵੀ ਆਪਣੇ ਕੁਝ ਵੀਰ ਆ, ਉਹ ਵੀ ਉਹਨਾਂ ਦੇ ਸਾਥ ਦੇ ਰਹੇ ਨੇ। ਤੇ ਅਸੀਂ ਵੀ ਕੈਨੇਡਾ ਵਾਲੇ, ਇੱਥੇ ਵੈਨਕੂਵਰ ਵਾਲੀ ਟੀਮ, ਅਸੀਂ ਵੀ ਸੋਚ ਰਹੇ ਕਿੱਦਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਤੇ ਇਹ ਅਪਡੇਟ ਹੈਗੀ ਆ ਕੈਨੇਡਾ ਤੋਂ। ਤੇ ਆਪਣੇ ਹੋਰ ਤੁਸੀਂ ਨਿਊਜ਼ੀਲੈਂਡ ਦਾ ਹਾਲ ਦੱਸੋ, ਕੀ ਆ ਉੱਧਰ, ਕੀ ਹੋ ਰਿਹਾ? ਸਤਿ ਸ਼੍ਰੀ ਅਕਾਲ ਜੀ। ਆਮ ਜਸਪ੍ਰੀਤ ਬੋਪਰਾਏ ਤੇ ਮੈਂ ਤੇ ਮੇਰੇ ਹਸਬੈਂਡ, ਅਸੀਂ ਨਿਊਜ਼ੀਲੈਂਡ ਦੇ ਸਾਊਥ ਆਈਲੈਂਡ, ਬਿਲਕੁਲ ਸਦਰਨ ਟਿਪ ਤੇ ਬੇਸਡ ਹਾਂ। ਟੋਟਾਪਰੀ ਨਿੱਕਾ ਜਿਹਾ ਪਿੰਡ ਹੈ, ਐਂਡ ਅਸੀਂ ਇੱਥੇ ਵੀ ਆਰ ਡੇਅਰੀ ਫਾਰਮਰਸ। ਸੋ ਅਸੀਂ ਵੱਡਾ ਫਾਰਮ ਲੀਜ਼ ਕਰਦੇ ਹਾਂ, ਐਂਡ ਵੀ ਮੈਨੇਜ 1500 ਕਾਊਜ਼। ਐਂਡ ਰਿਲੇਟਿਵਲੀ ਅਸੀਂ ਸ਼ਹਿਰਾਂ ਤੋਂ ਬਾਹਰ ਫਿਲਹਾਲ ਥੋੜੀ ਬਹੁਤ ਨੋਰਮੈਲਿਟੀ ਹੈਗੀ ਹੈ, ਬਿਕਾਜ਼ ਮੈਂ ਬਹੁਤ ਛੋਟੇ ਜਿਹੇ ਪਿੰਡ 'ਚ ਰਹਿੰਦੀ ਹਾਂ, 500 ਲੋਕ ਵਾਲੇ। ਬਟ ਕੱਲ ਸਾਡੀ ਪ੍ਰਾਈਮ ਮਿਨਿਸਟਰ would be is pretty popular in the world, ਬਹੁਤ ਲੋਕਾਂ ਨੇ ਦੇਖਿਆ ਹੋਣਾ ਜਸਿੰਡਾ ਆਰਡਨ ਨੂੰ। ਤੇ ਨਿਊਜ਼ੀਲੈਂਡ ਦਾ ਕੋਵਿਡ ਰਿਸਪੌਂਸ, ਅਸੀਂ ਇਕੱਲਾ ਦੇਸ਼ ਹਾਂ ਦੁਨੀਆ 'ਚ ਜਿਨ੍ਹਾਂ ਨੇ $72 ਬਿਲੀਅਨ ਖਰਚਦੇ ਨੇ ਫਰੋਮ April 2020 ਤੋਂ ਹੁਣ ਤਾਈਂ। ਤੇ ਅਸੀਂ ਜਿੰਨੇ ICU ਬੈਡਸ ਨਾਲ ਤਿਆਰ ਹੋਏ ਸੀ, ਸ਼ੁਰੂ ਹੋਏ ਸੀ, ਉਹ ਤੋਂ ਘੱਟ ਬਚੇ ਨੇ ਸਾਡੇ ਕੋਲ। ਅਸੀਂ ਹੁਣ, ਸਾਡੀ ਇੱਥੇ ਸਮਰ ਹੈ ਇਨ ਦ ਸਦਰਨ ਹੈਮਿਸਫੇਅਰ, ਪੀਕ ਸਮਰ ਹੈ, ਐਂਡ ਅਸੀਂ ਹੁਣ ਲੋਕਡਾਊਨ 'ਚ ਜਾ ਰਹੇ ਹਾਂ। ਲੈਵਲ 4 'ਚ ਪਾਤਾ ਸਾਨੂੰ, ਕਿਉਂਕਿ ਓਮਿਕਰੋਨ ਦੇ 8 ਜਾਂ 9 ਕੇਸ ਨਿਕਲੇ ਨੇ। ਉਹਨਾਂ ਵਿੱਚ ਕੋਈ ਹਸਪਿਟਲਾਈਜ਼ ਨਹੀਂ ਹੈ, ਕੁਛ ਨਹੀਂ ਹੈ। ਐਂਡ ਸਾਰੇ ਦੇਸ਼ 'ਚ ਹੁਣ ਕਿਤੇ ਵੀ, ਜੇ ਤੁਸੀਂ ਅਨਵੈਕਸੀਨੇਟਡ ਹੋ, 25 ਲੋਕ ਤੋਂ ਵੱਧ ਇੱਕ ਤਾਂ ਇਕੱਠੇ ਨਹੀਂ ਹੋ ਸਕਦੇ। ਜੇ ਤੁਸੀਂ ਵੈਕਸੀਨੇਟਡ ਹੋ, 100 ਤੋਂ ਵੱਧ ਦੀ ਲਿਮਿਟ ਨਹੀਂ ਹੈਗੀ, ਤਾਂ ਕੋਈ ਮਤਲਬ ਬਾਹਲਾ ਫਰਕ ਨਹੀਂ ਹੈਗਾ। ਸਮਨ ਲਾਈਕ ਮੀ, ਅਸੀਂ ਇੱਥੇ ਲਾਈਕ ਫਾਰਮਿੰਗ 'ਚ, ਤੁਸੀਂ ਫਿਰ ਵੀ ਆਈਸੋਲੇਟਡ ਹੋ ਹਜੇ ਇਸ ਦੀਨ ਦੁਨੀਆ ਤੋਂ। ਬਟ ਤੁਸੀਂ ਕਿਤੇ ਹੇਅਰ ਡਰੈਸਰ, ਕਿਸੇ ਰੈਸਟੋਰੈਂਟ, ਕਿਤੇ ਡਾਈਨਿੰਗ ਐਸਟੈਬਲਿਸ਼ਮੈਂਟ, ਤੁਸੀਂ ਕਿਤੇ ਨਹੀਂ ਜਾ ਸਕਦੇ ਪ੍ਰੀਟੀ ਮਚ, ਅਦਰ ਦੈਨ ਯਰ ਸੁਪਰਮਾਰਕੀਟ। ਐਂਡ ਇਨ ਫੈਕਟ ਸੁਪਰਮਾਰਕੀਟ ਫੂਡ, ਐਂਡ ਕਿਉਂਕਿ ਜਿਹੜੇ ਇੱਥੇ ਡਾਕਟਰਸ ਨੇ, ਹੁਣ ਲਾਸਟ ਵੀਕ ਨਿਊਜ਼ੀਲੈਂਡ ਕੇਸ ਹੋਇਆ, ਦੇਰ ਇਜ਼ ਅ ਲੇਡੀ ਜਿਨ੍ਹਾਂ ਨੂੰ ਕੋਈ ਮੇਜਰ ਪ੍ਰੋਬਲਮ ਸੀਗੀ, he had some gynecological issues, ਤੇ ਡਾਕਟਰਸ ਤੁਹਾਨੂੰ ਸਰਜਰੀਜ਼ ਦੇ ਅੰਦਰ ਵੜਨ ਨਹੀਂ ਦੇ ਰਹੇ if you are unvaccinated। ਉਹਨਾਂ ਦਾ ਸਰਵਾਈਕਲ ਐਗਜ਼ਾਮ ਹੋਇਆ ਹੈ ਇਨ ਦ ਗੈਰੇਜ ਅਟੈਚ ਟੂ ਦ ਡਾਕਟਰ ਸਰਜਰੀ। ਉਹਦੇ ਹਸਬੈਂਡ ਨੇ, he took a picture, ਇੱਕ ਪਾਸੇ ਬੋਟ ਪਾਰਕਡ ਹੈ, ਇੱਕ ਪਾਸੇ ਇੱਕ ਟਰੱਕ ਖੜਾ ਹੈ, ਤੇ ਵਿੱਚ ਉਹਨਾਂ ਨੇ ਇੱਕ ਕੈਂਪਿੰਗ ਬੈੱਡ ਲਾ ਕੇ ਵੂਮਨ ਐਗਜ਼ਾਮੀਨੇਸ਼ਨ ਕਰ ਰਹੇ ਨੇ। ਆ ਸਾਡੀ ਕਾਈਂਡਨੈਸ ਹੈ, ਤੇ ਇਸ ਲੈਵਲ ਤੇ ਅਸੀਂ ਆ ਚੁੱਕੇ ਹਾਂ। ਸਾਡਾ ਮੈਡੀਕਲ ਸਿਸਟਮ, ਜਿਹੜੇ ਮੈਡਸੇਫ ਸਾਡੀ ਆ, ਜਿਵੇਂ FDA ਹੈਗਾ US, ਸਾਡਾ ਇੱਥੇ ਵਾਚਡੌਗ ਇਜ਼ ਕਾਲਡ ਮੈਡਸੇਫ, ਇਟ ਸ਼ੁਡ ਬੀ ਐਕਚੁਅਲੀ ਕਾਲਡ ਮੈਡ ਅਨਸੇਫ। ਮੈਡਸੇਫ ਦੀ ਸਟੈਟਿਸਟਿਕਸ ਦੇ ਹਿਸਾਬ ਨਾਲ ਹਜੇ ਤੱਕ ਪੋਸਟ ਵੈਕਸੀਨ 133 ਡੈਥਾਂ ਹੋ ਚੁੱਕੀਆਂ ਨੇ,
otherwise post vaccine ਜਿਹੜੇ unofficial figures ਨੇ, because various doctors ਨੇ ਨਿਊਜ਼ੀਲੈਂਡ ਜਿਹੜੇ ਬੋਲ ਰਹੇ ਨੇ, many of them have lost their licenses, brave men and women, ਉਹਨਾਂ ਦੇ ਹਿਸਾਬ ਨਾਲ 300 ਤੋਂ ਉੱਤੇ ਡੈਥਸ ਹੋ ਚੁੱਕੀਆਂ। ਤੇ ਆ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਕੋਵਿਡ ਕਰਕੇ ਮਸਾਂ 40-42 ਡੈਥਸ ਹੋਈਆਂ ਸੀਗੀਆਂ। ਪੋਸਟ ਵੈਕਸੀਨ 5 ਗੁਣਾ ਵੱਧ ਹੋ ਚੁੱਕੀਆਂ ਨੇ। ਐਂਡ ਹੁਣ the economy is completely being destroyed, completely। farming ਦੇ ਸਿਰ ਤੇ ਚੱਲ ਰਹੀ ਹੈ। ਨਿਊਜ਼ੀਲੈਂਡ ਵੈਸੇ ਵੀ ਕ੍ਰਿਸ਼ੀ ਪ੍ਰਧਾਨ ਦੇਸ਼ ਸੀਗਾ, ਟੂਰਿਜ਼ਮ ਹੁੰਦਾ ਸੀ, ਨੰਬਰ 2 ਤੇ ਫਾਰਮਿੰਗ ਸੀਗੀ। ਹੁਣ ਫਾਰਮਿੰਗ ਦੇ ਬੇਸ ਤੇ ਚੱਲ ਰਹੀ ਹੈ ਤੇ ਫਾਰਮਿੰਗ ਤੇ ਹੁਣ ਮੇਜਰ ETS ਐਮਿਸ਼ਨਸ ਟੈਕਸਸ ਵਗੈਰਾ ਸ਼ੁਰੂ ਹੋ ਰਹੇ ਨੇ ਤੇ ਸਾਰਾ ਕੁਝ ਕੋਵਿਡ ਦੀ ਗਾਈਜ਼ ਦੇ ਥੱਲੇ we are pretty much into communism। ਤੇ ਅਸੀਂ ਅਕਸਰ ਦੇਖਦੇ ਹੁੰਦੇ ਹਾਂ ਕਿ ਨਿਊਜ਼ੀਲੈਂਡ ਕੈਨੇਡਾ ਦਾ ਮਾਡਲ ਫੋਲੋ ਕਰ ਰਿਹਾ ਪਿਛਲੇ, ਐਂਡ ਇਨ ਫੈਕਟ US ਆਲਸੋ ਪਿਛਲੇ 2-3 ਸਾਲਾਂ ਤੋਂ ਕੰਸਿਸਟੈਂਟਲੀ ਉੱਥੇ ਬਲੈਕ ਲਾਈਵਸ ਮੈਟਰ ਸ਼ੁਰੂ ਹੋ ਗਿਆ। ਤੁਹਾਡੇ ਕੈਨੇਡਾ ਇੰਡੀਜੀਨਸ ਰਾਈਟਸ ਪੀਪਲ ਵਾਲੀਆਂ, ਇੱਥੇ ਵੀ ਮਾਓਰੀ ਰਾਈਟਸ, ਉਹਨਾਂ ਗੱਲਾਂ 'ਚ ਡਿਵਾਈਡ ਐਂਡ ਰੂਲ ਚੱਲੀ ਆ ਰਿਹਾ। ਲੋਕਾਂ ਨੂੰ ਆਪਸ 'ਚ ਵੰਡ ਦਿੰਦੇ ਨੇ, ਲੋਕੀ ਆਪਸ ਛੋਟੇ-ਛੋਟੇ ਮੁੱਦਿਆਂ 'ਚ ਲੜੀ ਜਾਂਦੇ ਨੇ ਤੇ ਜੋ ਪਿੱਛੇ ਚੱਲ ਰਿਹਾ ਉਹ ਕਿਸੇ ਨੂੰ ਦਿਖਦਾ ਨਹੀਂ। ਗਵਰਨਮੈਂਟ ਦੀਆਂ ਸਟੈਟਿਸਟਿਕਸ ਦੇ ਹਿਸਾਬ ਨਾਲ they say that 95% people have had their initial doses ਤੇ ਬੂਸਟਰਸ ਵੀ ਕਹਿ ਰਹੇ ਨੇ ਕਿ 56% ਲੋਕਾਂ ਨੇ ਲੈ ਚੁੱਕੇ। ਉਹ ਕਿੰਨੇ ਸੱਚ ਨੇ ਰੱਬ ਹੀ ਜਾਣਦਾ ਜੀ। ਇਹਨਾਂ ਨੇ ਐਲੀਜੀਬਲ ਪੋਪੂਲੇਸ਼ਨ ਨੂੰ ਵੀ ਇਹਨਾਂ ਨੇ ਰੀਡਿਫਾਈਨ ਕਰਤਾ ਕਿ ਐਲੀਜੀਬਲ ਪੋਪੂਲੇਸ਼ਨ ਉਹ ਹੈ ਜਿਹੜੀ ਪਿਛਲੇ 12 ਮਹੀਨਿਆਂ 'ਚ ਫॉर ਐਨੀ ਰੀਜ਼ਨ ਮੈਡੀਕਲ ਸਿਸਟਮ ਦੀ ਅਸੀਂ ਕੋਈ ਫੈਸਿਲਿਟੀਜ਼ ਅਵੇਲ ਕੀਤੀਆਂ ਨੇ। that means someone like me ਜਿਹਨੂੰ hospital ਗਏ 3 ਸਾਲ ਹੋ ਗਏ ਨੇ, pretty much since I had my son in 2017 ਮੈਂ hospital ਨਹੀਂ ਗਈ, so I am not even a part of the eligible population। ਤੇ ਜਿਵੇਂ ਦੁਨੀਆ 'ਚ ਦੇਖ ਰਹੇ ਹਾਂ ਹਰ ਚੀਜ਼ ਰੀਡਿਫਾਈਨ ਹੋ ਜਾ ਰਹੀ ਹੈ, ਹੁਣ eligible population ਵੀ ਰੀਡਿਫਾਈਨ ਹੋ ਚੁੱਕੀ ਹੈ। so ਨਿਊਜ਼ੀਲੈਂਡ ਹੁਣ ਦੂਜੇ ਪਾਸੇ ਸਾਨੂੰ ਵਾਰਨ ਕਰੀ ਜਾ ਰਿਹਾ ਕਿ 8 ਹਫ਼ਤਿਆਂ 'ਚ we are going to see a mass rise in 8 weeks। New Zealand is expecting 5,000 cases per week। ਕਿਉਂ ਹੋਣੇ ਹੈ? ਮਤਲਬ ਉਦੋਂ ਤੱਕ ਸਾਡੀ ਅਸੀਂ ਆਟਮ 'ਚ ਹੋ ਜਾਣਾ। ਜਿਵੇਂ UK 'ਚ ਕਹਿੰਦੇ ਸੀ ਕਿ ਸੁਪਰ ਕੋਲਡ ਆਇਆ ਹੈ, ਮੇਬੀ ਅਸੀਂ ਉਹੀ ਵਾਲਾ ਪੈਟਰਨਸ ਫੋਲੋ ਕਰਾਂਗੇ ਕਿਉਂਕਿ ਥੋਥੋਂ ਅਸੀਂ ਇੱਕ ਸੀਜ਼ਨ ਪਿੱਛੇ ਆ। ਬਟ ਇਟਸ ਗੋਇੰਗ ਟੂ ਬੀ ਅ ਵੈਰੀ ਟਫ ਨੈਕਸਟ 3 months here, very definitely। ਪਰ ਕੁਝ ਤੁਹਾਡੇ ਉਧਰ ਜਿਵੇਂ ਫਰੀडम ਮੂਵਮੈਂਟ ਕੋਈ ਚੱਲ ਰਹੀ ਹੈ ਜਿਹੜੀ ਥੋੜੀ ਚਾਹੇ ਕੁਝ ਇਦਾਂ ਦਾ ਕੁਝ ਲੋਕ ਇਕੱਠੇ ਹੈਗੇ ਨੇ, ਇੱਕ NZ ਡਾਕਟਰਸ ਨੇ, NZD SOS ਕਰਕੇ ਉਹ ਮੂਵਮੈਂਟ ਹੈ। ਬਟ ਦ ਬਿਗੇਸਟ ਇਨ ਨਿਊਜ਼ੀਲੈਂਡ ਜਿਹਦਾ ਹਿੱਸਾ ਮੈਂ ਵੀ ਹੈਗੀ ਹਾਂ ਉਹ ਹੈ voices for freedom। ਇਹਨਾਂ ਦੀ ਵੈਬਸਾਈਟ ਹੈ voicesforfreedom.co.nz। ਉਸ ਤੇ ਮੈਂ ਵੀ ਵੀਕਲੀ ਯੂਨਾਈਟਿਡ ਨੇਸ਼ਨਸ ਤੇ ਵੈਬਿਨਾਰਸ ਪਿਛਲੇ ਸਾਲ ਦੀ ਕਰ ਰਹੀ ਹਾਂ। ਤੇ ਇੰਡੀਆ ਤੋਂ ਪਿੱਛੋਂ ਅਸੀਂ ਸਾਨੂੰ ਇੱਥੇ ਆਏ 2009 'ਚ ਆਏ। ਆਈ ਕਮ ਫਰੋਮ ਅ ਮਿਲਟਰੀ ਫੈਮਿਲੀ, 3 ਪੁਸ਼ਤਾਂ ਫੌਜ 'ਚ ਰਹੀਆਂ ਨੇ। ਮੇਰੇ ਬ੍ਰਦਰ ਸਰਵਿੰਗ ਕਰਨਲ ਹੈ, ਪਾਪਾ ਰਿਟਾਇਰਡ ਲੈਫਟੀਨੈਂਟ ਕਰਨਲ ਇਨ ਦੀ ਇੰਡੀਅਨ ਆਰਮੀ। ਤਾਂ ਕੁਝ ਚੀਜ਼ਾਂ ਨਾਲ ਜਿਨ੍ਹਾਂ ਨੇ ਅਫਰੀਕਾ 'ਚ ਸੋਮਾਲੀਆ ਵਗੈਰਾ UN ਨਾਲ ਸਰਵ ਕੀਤਾ ਤੇ ਉਸ ਐਂਗਲ ਤੋਂ ਆਈ ਹੈਵ ਬੀਨ ਸਪੀਕਿੰਗ ਫॉर ਅ ਵਾਈਲ। ਬਟ ਨਿਊਜ਼ੀਲੈਂਡ ਸਪੈਸ਼ਲੀ ਕਿਉਂਕਿ ਅਨਲਾਈਕ ਲਾਈਕ ਅਸੀਂ UK ਦੇ ਸਾਈਜ਼ ਦੇ ਹੈਗੇ ਆ, ਬਟ ਅਨਲਾਈਕ ਜਿੱਥੇ ਉੱਥੇ 65 ਮਿਲੀਅਨ ਪੋਪੂਲੇਸ਼ਨ ਹੈ, ਅਸੀਂ ਮਸਾਂ 5 ਮਿਲੀਅਨ ਹੈ। ਤੇ 5 ਮਿਲੀਅਨ ਪੋਪੂਲੇਸ਼ਨ 5 ਸ਼ਹਿਰਾਂ 'ਚ ਵਰਚੁਅਲੀ 80% ਹੈ। ਇੱਕ ਸਿੰਗਲ ਦੇਸ਼, ਇੱਕ ਸਿੰਗਲ ਸ਼ਹਿਰ ਜਦੋਂ ਇਹਨਾਂ ਨੇ ਆਕਲੈਂਡ 4 ਮਹੀਨਿਆਂ ਲਈ ਲੋਕਡਾਊਨ ਕਰਤਾ, ਇਹਨਾਂ ਨੇ ਨਿਊਜ਼ੀਲੈਂਡ ਦੀ 1/3 ਆਫ ਦ ਪੋਪੂਲੇਸ਼ਨ ਲੋਕਡਾਊਨ ਕਰਤੀ ਕਿਉਂਕਿ 1/3 ਆਫ ਨਿਊਜ਼ੀਲੈਂਡ 1.7 ਮਿਲੀਅਨ ਆਕਲੈਂਡ 'ਚ ਹੀ ਰਹਿੰਦਾ ਹੈ। ਬਾਕੀ ਬੜੇ ਛੋਟੇ-ਛੋਟੇ ਪਿੰਡ ਨੇ ਜਿੱਥੇ ਫਾਰਮਿੰਗ ਵਾਲੇ, ਜਿਵੇਂ ਅਸੀਂ 400 ਲੋਕਾਂ ਦੇ ਪਿੰਡ 'ਚ ਤੇ ਉਸ ਤਰ੍ਹਾਂ। ਸੋ ਦੇ ਵੈਰੀ ਵੈਰੀ ਸਮਾਲ ਪਾਕਟਸ ਆਫ ਕਮਿਊਨਿਟੀ। ਤੇ ਤਾਈਓ ਇਹ ਜੀ ਪੋਪੂਲੇਸ਼ਨ ਨੂੰ ਕੰਟਰੋਲ ਕਰਨਾ ਇਜ਼ ਸੋ ਮਚ ਈਜ਼ੀਅਰ। 5 ਸ਼ਹਿਰਾਂ 'ਚ ਨਾਕਾਬੰਦੀ ਕਰੋ, 80% ਆਫ ਦ ਕੰਟਰੀ ਕਾਂਟ ਮੂਵ ਆਊਟ। ਹਾਂਜੀ, ਤੇ ਹੁਣ ਆਪਾਂ ਵੀਰ ਜੀ UK ਦਾ ਕੋਈ ਹਾਲ ਚਾਲ ਦੱਸੋ, ਉਧਰ ਕੀ ਹੋ ਰਿਹਾ ਆਪਣੇ, ਜਾਂ ਤੁਸੀਂ ਗੁਰਚਰਨ ਵੀਰ ਜੀ ਜਾਂ ਇੰਦੀ ਵੀਰ ਜੀ? ਹਾਂਜੀ UK ਦੇ ਵਿੱਚ ਤੇ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਾਰੇ ਜਿਹੜਾ ਕੋਵਿਡ ਦੇ ਪ੍ਰੋਗਰਾਮ ਹੈ ਪੂਰੀ ਤਰ੍ਹਾਂ ਜਿਹੜਾ ਗਵਰਨਮੈਂਟ ਇਹਨੂੰ ਸਕ੍ਰੈਪ ਕਰ ਦਿੱਤਾ ਤੇ ਆਉਣ ਵਾਲੇ 2 ਮਹੀਨਿਆਂ ਦੇ ਅੰਦਰ ਜਿਹੜਾ ਰਹਿੰਦਾ ਵੀ ਕੋਵਿਡ ਰੈਗੂਲੇਸ਼ਨਸ ਨੇ ਉਹਨੂੰ ਸਕ੍ਰੈਪ ਕਰਨ ਜਾ ਰਹੇ ਨੇ। ਇਹਦਾ ਸਭ ਤੋਂ ਵੱਡਾ ਕਾਰਨ ਇਹ ਹੋਇਆ ਕਿ ਜਿਹੜਾ ਬੂਸਟਰ ਪ੍ਰੋਗਰਾਮ ਹੈ ਤੇ ਜਨਰਲ ਵੈਕਸੀਨ ਅਪਟੇਕ ਹੈ ਉਹ ਇੰਨੀ ਜ਼ਿਆਦਾ ਘੱਟ ਹੋਈ ਹੈ, ਉਹਦੇ ਕਾਰਨ ਇਹ ਜਿਹੜਾ ਲਗਭਗ ਪ੍ਰੋਗਰਾਮ ਹੈ ਇਹ ਬਹੁਤ ਜ਼ਿਆਦਾ ਫੇਲ ਹੋ ਚੁੱਕਾ ਤੇ ਜਿਹੜੀ ਵੈਕਸੀਨ ਹੈ ਉਹ ਆਊਟ ਆਫ ਡੇਟ ਹੋ ਚੁੱਕੀ ਹੈ। ਗਲੋਬਲੀ ਫਾਈਜ਼ਰ ਤੇ ਮੋਡਰਨਾ ਦੀ ਜਿਹੜੀ ਵੈਕਸੀਨ ਅਵੇਲੇਬਲ ਸੀਗੀ, ਕਿਉਂਕਿ ਅਸੀਂ ਹੁਣ ਪ੍ਰੋਟੈਸਟ ਕਰਨ ਜਾਈਦਾ ਵੈਕਸੀਨ ਸੈਂਟਰ ਵਿੱਚ
ਸਾਡੇ ਮੁੰਡੇ 1-2 ਅਰੈਸਟ ਵੀ ਹੋਏ ਸਨ ਤੇ ਜਿੱਲੇ ਉਹਨਾਂ ਨੇ ਵੈਕਸੀਨ ਸੈਂਟਰ ਦੇ ਅੰਦਰ ਗਏ ਉਹਨਾਂ ਦੀਆਂ ਵੈਕਸੀਨ ਦੀਆਂ ਉਹ ਵਾਇਲਸ ਵਗੈਰਾ ਉਹਨਾਂ ਨੇ ਚੱਕੀਆਂ ਭੁੰਨੀਆਂ ਜਿੱਲੇ ਉਹ ਡਰਾਮੇਬਾਜ਼ੀ ਜੀ ਕਰਦੇ ਹੁੰਦੇ ਸਾਡੇ ਬੰਦੇ ਤੇ ਜਿੱਲੇ ਉਹਨਾਂ ਨੇ ਉਹ ਭੁੰਨੀਆਂ ਉਹ ਚੱਕਿਆ ਤੇ ਉਹ ਜਿੱਲੇ ਅਸੀਂ ਬਾਅਦ ਚ ਦੇਖਣ ਨੂੰ ਮਿਲਿਆ ਤੇ ਉਹ ਜਿੰਨੀਆਂ ਵੀ ਲਗਭਗ ਸਾਰੀਆਂ ਉੱਥੇ ਵੈਕਸੀਨ ਪਈਆਂ ਨੇ ਉਹਨਾਂ ਦੀ ਜਿਹੜੀ ਦਸੰਬਰ ਵਿੱਚ ਉਹਨਾਂ ਦੀ ਡੇਟ ਐਕਸਪਾਇਰ ਹੋ ਗਈ ਹੈ। ਤੇ ਜਿਹੜੀ ਹੁਣ ਵੈਕਸੀਨ ਪ੍ਰੋਗਰਾਮ ਦੀ ਰਿਐਲਿਟੀ ਹੈ ਵੈਕਸੀਨ ਪ੍ਰੋਗਰਾਮ ਦੀ ਰਿਐਲਿਟੀ ਖਾਸ ਕਰਕੇ ਜਿਹੜਾ ਬ੍ਰਿਟਿਸ਼ ਜਿਹੜਾ ਮੈਡੀਕਲ ਵੈਕਸੀਨੇਸ਼ਨ ਦਾ ਮੇਨ ਇੰਚਾਰਜ ਹੈ JCVI ਵੱਲੋਂ ਉਹਨੇ ਤੇ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਲੋਕਡਾਊਨ ਦੇ ਕਾਰਨ ਜਿਹੜੀ ਫਾਰਮਾਸਿਊਟੀਕਲ ਇੰਡਸਟਰੀ ਸੀ ਉਹਦੀ ਸਪਲਾਈ ਚੇਨ ਜਿਹੜੀ ਸੀ ਉਹ ਇਹਨਾਂ ਨੇ ਆਪ ਜਿਹੜੀ ਹੈ ਡਿਸਟਰੋਏ ਕਰ ਦਿੱਤੀ ਹੈ। ਉਹਦਾ ਭਾਵ ਅਸਲ ਵਿੱਚ ਇਹ ਹੋਇਆ ਇਹ ਗੱਲ ਨਹੀਂ ਹੈ ਕਿ ਉਹ ਹਰੇਕ ਮਹੀਨੇ ਲੋਕਾਂ ਨੂੰ ਟੀਕਾ ਨਹੀਂ ਲਾਉਣਾ ਚਾਹੁੰਦੇ ਪਰ ਕਿਉਂਕਿ ਲੋਕਡਾਊਨ ਹੋ ਗਿਆ ਤੇ ਉਹ ਹੁਣ ਉਹ ਬਣਾ ਹੀ ਨਹੀਂ ਸਕਦੇ ਜਿਹੜੀ ਅਸਲ ਉਹਨਾਂ ਨੂੰ ਮੁਸ਼ਕਲ ਆ ਗਈ ਹੈ ਉਸ ਤੇ ਜਿਹੜੀਆਂ ਪੁਰਾਣੀਆਂ ਬਣੀਆਂ ਹੋਈਆਂ ਸੀ ਉਹਨਾਂ ਸਾਰੀਆਂ ਦੀ ਲਗਭਗ ਡੇਟ ਐਕਸਪਾਇਰ ਹੋ ਚੁੱਕੀ ਹੈ। ਪਰ ਜਿਹੜੀ ਪ੍ਰੋਬਲਮ ਆਉਂਦੀ ਹੈ ਆਸਟ੍ਰੇਲੀਆ ਹੋ ਗਿਆ ਕੈਨੇਡਾ ਹੋ ਗਿਆ ਤੇ ਹੋ ਗਿਆ ਨਿਊਜ਼ੀਲੈਂਡ ਇਹਨਾਂ ਦੀ ਇੱਕ ਤੇ ਪੋਪੂਲੇਸ਼ਨ ਬਹੁਤ ਹੀ ਜ਼ਿਆਦਾ ਘੱਟ ਹੈ। ਪੋਪੂਲੇਸ਼ਨ ਮੇਰੇ ਖਿਆਲ ਨਾਲ ਤਿੰਨਾਂ ਦੀ ਟੋਟਲ ਆਪਾਂ ਮੇਰੇ ਖਿਆਲ ਨਾਲ ਕੁੱਲ ਮਿਲਾ ਕੇ ਆਪਾਂ 60 ਮਿਲੀਅਨ ਮਸੀ ਹੋਣੀ ਹੈ ਤਿੰਨਾਂ ਦੇਸ਼ਾਂ ਦੀ ਤੇ ਇਹਨਾਂ ਤਿੰਨਾਂ ਦੇਸ਼ਾਂ ਦੀ ਤੇ ਜਿਹੜਾ ਇਹਨਾਂ ਤਿੰਨਾਂ ਦੇਸ਼ਾਂ ਦਾ ਇਸ਼ੂ ਹੈਗਾ ਜਿਸ ਮੇਨ ਕਾਰਨ ਇਹਨਾਂ ਦੇ ਉੱਤੇ ਹੱਲੇ ਵੀ ਇੰਨੇ ਡਰਕੋਨੀਅਨ ਲਾਜ਼ ਜਿਹੜੇ ਨੇ ਹੱਲੇ ਵੀ ਲਾਏ ਜਾ ਰਹੇ ਨੇ ਤੇ ਐਕਸਪੈਂਡ ਕੀਤੇ ਜਾ ਰਹੇ ਨੇ ਉਹ ਆ ਰਹੇ ਨੇ ਸਟ੍ਰੈਟੇਜਿਕ ਲੋਕੇਸ਼ਨ ਕਿਉਂਕਿ ਕੈਨੇਡਾ ਜਿਹੜਾ ਸਟ੍ਰੈਟੇਜਿਕ ਲੋਕੇਸ਼ਨ ਦੇ ਮੁਤਾਬਿਕ ਕੈਨੇਡਾ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਜੇ ਵਰਲਡ ਵਾਰ ਲੱਗਦਾ ਵੀ ਹੈ ਕੱਲ ਨੂੰ ਜਿਹੜਾ ਲਾਉਣ ਜਾ ਰਹੇ ਨੇ ਤੇ ਨਿਊਕਲੀਅਰ ਹੋਲੋਕਾਸਟ ਨੂੰ ਇਹ ਮੁਕੰਮਲ ਤੌਰ ਤੇ ਐਸਕੇਪ ਕਰਨ ਵਾਲੀਆਂ ਜਗ੍ਹਾ ਨੇ ਕਿਉਂਕਿ ਮੇਨ ਕੰਟੀਨੈਂਟਾਂ ਦੇ ਅੰਦਰ ਤੁਸੀਂ ਜੇ ਕੌਨਫਲਿਕਟ ਜਿਹੜਾ ਉਹਨੂੰ ਲਿਮਿਟ ਕਰਨਾ ਕਿਉਂਕਿ ਅਸੀਂ ਇਹ ਜ਼ਰੂਰ ਸਮਝੀਏ ਕਿ ਜਿਹੜੇ ਕੌਨਫਲਿਕਟ ਹੁੰਦਾ ਵੀ ਹੈ ਗਲੋਬਲ ਟਰਮਸ ਦੇ ਵਿੱਚ ਉਹ ਇੱਕ ਸਟੇਜ ਤੇ ਮੈਨੇਜਡ ਕੌਨਫਲਿਕਟ ਹੁੰਦਾ ਹਮੇਸ਼ਾ ਇਹ ਜਿਹੜੀ ਗੱਲ ਹੁੰਦੀ ਹੈ ਕਿ ਸਪੌਂਟੇਨੀਅਸ ਕੌਨਫਲਿਕਟ ਹੋ ਰਿਹਾ ਜੀ ਸਾਰੇ ਇੱਕ ਦੂਜੇ ਨਾਲ ਲੜ ਰਹੇ ਇਹ ਕੰਪਲੀਟ ਨੌਨਸੈਂਸ ਹੁੰਦੀ ਆ। ਜਿੰਨਾ ਵੀ ਕੌਨਫਲਿਕਟ ਹੁੰਦਾ ਜਿਹੜਾ ਗਲੋਬਲ ਮਿਲਟਰੀ ਇੰਡਸਟਰੀਅਲ ਕੰਪਲੈਕਸ ਹੈ ਉਹਨੂੰ ਸਟੇਜ ਮੈਨੇਜ ਕਰਦਾ ਉਹਦੇ ਵਿੱਚ ਕੁਝ ਪਲੇਅਰ ਹੁੰਦੇ ਨੇ ਕੁਝ ਲੋਕ ਹੁੰਦੇ ਨੇ ਜੋ ਕੁਝ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੇ ਪਰ ਬਾਕੀ ਲਗਭਗ ਜਿਹੜੀ ਸਾਰੀ ਦੁਨੀਆ ਦੀ ਮਿਲਟਰੀ ਹੈ ਉਹ ਸਾਰੇ ਰਲ ਮਿਲ ਕੇ ਚੱਲਦੇ ਨੇ। ਕਹਿਣ ਦਾ ਭਾਵ ਅਸਲ ਵਿੱਚ ਲੰਮੀ ਗੱਲ ਨੂੰ ਛੋਟੀ ਕਰਨਾ ਯੂਕਰੇਨ 'ਚ ਬਹੁਤ ਗਰਮ ਕੀਤਾ ਹੋਇਆ ਉਹਨਾਂ ਨੇ ਮਾਹੌਲ ਉੱਥੇ ਪੂਰਾ ਗਰਮ ਮਤਲਬ ਸਟੇਜ ਉਹੀ ਮਤਲਬ ਹਾਂ ਤਿਆਰ ਕੀਤੀ ਜਾ ਰਹੀ ਜਿਹੜਾ ਅਸਲ ਕੈਨੇਡਾ ਤੇ ਆ ਜਿਹੜੇ ਇਹ ਕੈਨੇਡਾ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦਾ ਜਿਹੜਾ ਚੱਕਰ ਹੈ ਸਭ ਤੋਂ ਮੰਦਭਾਗੀ ਗੱਲ ਇਹੀ ਹੈ ਜੇ ਜੈਨੋਸਾਈਡ ਹੁੰਦਾ ਹੈ 95% ਆਫ ਪੋਪੂਲੇਸ਼ਨ ਇਸ ਜਗ੍ਹਾ ਦੇ ਉੱਤੇ ਇਹਨਾਂ ਨੂੰ ਮੈਨੇਜ ਕਰਨਾ ਬਹੁਤ ਸੌਖਾ ਹੈ ਕਿਉਂਕਿ ਇਹ ਜਗ੍ਹਾ ਆਈਸੋਲੇਟਡ ਹੈਗੇ ਆ ਤੇ ਇਹਨਾਂ ਦੀ ਪੋਪੂਲੇਸ਼ਨ ਹੈਗੀ ਥੋੜੀ ਤੇ ਕਿਉਂਕਿ ਲੈਫਟ ਵਿੰਗ ਨਿਊਜ਼ੀਲੈਂਡ ਵਿੱਚ ਤੇ ਟਰੂਡੋ ਉਹ ਲੈਫਟ ਵਿੰਗ ਕਵਰ ਤੁਹਾਡੇ ਕੋਲ ਹੈਗਾ ਜੈਨੋਸਾਈਡ ਨੂੰ ਜਸਟੀਫਾਈ ਕਰਨਾ ਖੱਬੇ ਪੱਖੀ ਧਿਰ ਦੇ ਥੱਲੇ ਬਹੁਤ ਜ਼ਿਆਦਾ ਸੌਖਾ ਕਿਉਂਕਿ ਜੇ ਕੋਈ ਕੰਸਰਵੇਟਿਵ ਪਾਰਟੀ ਜਾਂ ਫਲਾਨਾ ਹੋਵੇ ਤੇ ਉਹ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਜੀ ਇਹ ਫਲਾਨਾ ਨੇ ਜੀ ਰਾਈਟ ਵਿੰਗ ਨੇ ਧਮਕਾਨਾ ਨੇ ਪਰ ਜਿੱਲੇ ਤੁਹਾਡੇ ਕੋਲ ਲੈਫਟ ਕਵਰ ਹੁੰਦਾ ਲੈਫਟ ਕਵਰ ਦੀ ਸਭ ਤੋਂ ਵੱਡੀ ਇਸ਼ੂ ਇਹ ਹੁੰਦੀ ਹੈ ਕਿ ਜਿਹੜਾ ਸੋਸ਼ਲਿਸਟ ਇੰਟਰਨੈਸ਼ਨਲ ਹੈ ਗਲੋਬਲੀ ਉਹਨੇ ਕਦੇ ਵੀ ਤੁਹਾਡੇ ਖਿਲਾਫ ਨਹੀਂ ਬੋਲਣਾ ਤੇ ਉਹਦਾ ਸਭ ਤੋਂ ਵੱਡਾ ਘਾਟਾ ਇਹ ਹੈ ਕਿ ਟਰੂਡੋ commits genocide in Canada which he is now globally ਕਿਸੇ ਨੇ ਬੋਲਣਾ ਨਹੀਂ ਹੈ it is genocide but it's a liberal genocide that's what the problem is and that's what you're heading and ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਨੇ ਇਹਨਾਂ ਨੂੰ ਮੱਦੇ ਨਜ਼ਰ ਅਸੀਂ ਇਹ ਜ਼ਰੂਰ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਕੈਨੇਡਾ ਵਿੱਚ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਸਟ੍ਰੈਟੇਜਿਕਲੀ ਇਹ ਜਿਹੜੀਆਂ ਤੁਹਾਡੀਆਂ ਜਗ੍ਹਾ ਨੇ ਇਹ ਜਗ੍ਹਾ ਬਹੁਤ ਮਿਲਟਰਿਸਟਿਕਲੀ ਇਹ ਆਲਰੇਡੀ ਮਾਰਕ ਕੀਤੀਆਂ ਜਾ ਚੁੱਕੀਆਂ ਨੇ ਇਹਨਾਂ ਨੂੰ ਖਾਲੀ ਕਰਾਉਣ ਦੇ ਲਈ ਤੇ ਇਹ ਜਿਹੜੀ ਤੁਹਾਡੀ ਸਿਚੁਏਸ਼ਨ ਹੈ ਸਾਡੇ ਨਾਲ ਬਹੁਤ ਜ਼ਿਆਦਾ ਗੰਭੀਰ ਹੈ ਕਿਉਂਕਿ ਸਾਡਾ ਤੇ ਹੁਣ ਸਾਡੇ ਤੇ ਕੋਵਿਡ ਹੁਣ ਰਿਸਟ੍ਰਿਕਸ਼ਨਸ ਮੁਕੰਮਲ ਤੌਰ ਤੇ ਖਤਮ ਹੀ ਨੇ ਯੂਕੇ ਵਿੱਚੋਂ ਤੇ ਯੂਕੇ 'ਚ ਤੇ ਪ੍ਰੋਟੈਸਟ ਹੀ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਰਿਸਟ੍ਰਿਕਸ਼ਨ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ ਕਿਉਂਕਿ ਲੋਕ ਮੰਨ ਨਹੀਂ ਰਹੇ
ਹਰੇਕ ਦੂਜੇ ਦਿਨ ਤੇ ਲੋਕੀ ਕੋਈ ਹੈਲਥ ਡਿਪਾਰਟਮੈਂਟ ਜਾਂ ਅਸੀਂ ਹੈਲਥ ਡਿਪਾਰਟਮੈਂਟ ਗਏ ਹੁੰਦੇ ਆ, ਜਾਂ ਐਜੂਕੇਸ਼ਨ ਡਿਪਾਰਟਮੈਂਟ ਜਾਂ ਪਾਰਲੀਮੈਂਟ, ਜਾਂ ਉੱਥੇ ਮਤਲਬ ਜਿਹੜੀ ਐਜੀਟੇਸ਼ਨ ਹੈ, ਪ੍ਰੋਟੈਸਟ ਹੈ, ਬਹੁਤ ਹਾਈ ਲੈਵਲ ਤੇ ਜਾ ਰਹੀ ਹੈ। ਪਰ ਜਿਹੜੀ ਪ੍ਰੋਬਲਮ ਅਸਲ ਵਿੱਚ ਕੈਨੇਡਾ ਵਿੱਚ ਹੋ ਰਹੀ ਹੈ ਜਾਂ ਉਹਨਾਂ ਵਿੱਚ ਹੋ ਰਹੀ ਹੈ, ਇੱਕ ਤੇ ਪੋਪੂਲੇਸ਼ਨ ਬਹੁਤ ਛੋਟੀ ਹੈ, ਇੱਕ ਪੋਪੂਲੇਸ਼ਨ ਗਰੋਥ ਬਹੁਤ ਛੋਟੀ ਹੈ। ਪੋਪੂਲੇਸ਼ਨ ਅਸਲ ਵਿੱਚ ਜੇ ਦੇਖਿਆ ਜਾਵੇ, ਕਿਉਂਕਿ ਜਿਹੜੀ ਗਵਰਨਮੈਂਟ ਪਾਲਿਸੀ ਹੈ ਉਹਨੂੰ ਮੱਦੇ ਨਜ਼ਰ ਜਿਹੜੀ ਬਰਥ ਰੇਟ ਇਹਨਾਂ ਦੇਸ਼ਾਂ ਵਿੱਚ ਦੇਖਿਆ ਜਾਵੇ, ਉਹ ਪਿਛਲੇ ਦਿਖਾਤੇ ਪੂਰੇ ਇੱਕ ਦਿਹਾਤੇ ਚੋਂ ਥੱਲੇ ਜਾ ਰਿਹਾ। ਕੋਈ ਡਿਕਲਾਈਨ ਹੋ ਗਿਆ। ਇਮੀਗ੍ਰੇਸ਼ਨ ਇਹਨੂੰ ਆਰਟੀਫਿਸ਼ੀਅਲੀ ਪ੍ਰੋਪ ਅਪ ਕਰ ਰਹੀ ਹੈ। ਕੋਈ ਉੱਥੇ ਕੋਈ ਇੰਡੀਜੀਨਸ ਪੋਪੂਲੇਸ਼ਨ ਗਰੋਥ ਨਹੀਂ ਹੈ। ਭਲਾ ਤੁਸੀਂ ਜੇ ਹੁਣ ਕੈਨੇਡਾ ਦਾ ਹਿਸਾਬ ਲਾ ਲਈਏ, ਜੇ ਕੈਨੇਡਾ ਦੀ ਸਿੱਖ ਪੋਪੂਲੇਸ਼ਨ, ਚਲੋ ਓਵਰਆਲ ਪੋਪੂਲੇਸ਼ਨ ਦਾ ਤੇ ਹੈ ਹੀ, ਜੇ ਸਿੱਖ ਪੋਪੂਲੇਸ਼ਨ ਹੀ ਦੇਖ ਲਈਏ ਕੈਨੇਡਾ ਦੀ, ਕੋਈ ਓਵਰਆਲ ਗਰੋਥ ਨਹੀਂ ਹੈ, ਓਵਰਆਲ ਪੋਪੂਲੇਸ਼ਨ ਡਿਕਲਾਈਨ ਹੈ। ਇਹ ਇਮੀਗ੍ਰੇਸ਼ਨ ਹੀ ਸਿਰਫ ਤੇ ਸਿਰਫ ਜਿਹੜੀ ਸੋ ਕਾਲਡ ਸਿੱਖ ਪੋਪੂਲੇਸ਼ਨ ਇਹਨੂੰ ਪ੍ਰੋਪ ਅਪ ਕਰ ਰਹੀ ਹੈ। ਜਿਹੜੀਆਂ ਪਾਲਿਸੀਆਂ ਤੇ ਜਿਹੜੀ ਵਿਚਾਰਕ ਹੋਂਦ ਨੂੰ ਅਸੀਂ ਅਪਣਾਇਆ, ਉਹਦੇ ਮੱਦੇ ਨਜ਼ਰ ਇਹ ਜਿਹੜੇ ਹਾਲਾਤ ਨੇ ਅੱਜ ਅਸੀਂ ਦੇਖ ਰਹੇ ਹਾਂ, ਇਹਨਾਂ ਦਾ ਇੱਕ ਬਹੁਤ ਵੱਡਾ ਹਿੱਸਾ। ਤੇ ਜਿਹੜਾ ਹੁਣ ਅਸੀਂ ਬੇਨਤੀ ਜਿਹੜਾ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਜਾਣਦੇ ਹਾਂ ਕਿ ਸਾਡੇ ਵੱਖਰੇ ਵੱਖਰੇ ਦੇਸ਼ਾਂ ਵਿੱਚ ਵੱਖਰੇ ਵੱਖਰੇ ਹਾਲਾਤ ਨੇ। ਸਾਡੇ ਵੱਲ ਤੇ ਚਲੋ ਹੁਣ ਜਿਹੜੀ ਸਟੇਜ 2 ਵੱਲ ਜਾਂ ਫੇਜ਼ 2 ਵੱਲ ਜਾ ਰਹੇ ਨੇ, ਜਿਹਦੇ ਅਧੀਨ ਉਹ ਹੁਣ ਪੂਰੀ ਤਰ੍ਹਾਂ ਨਾਲ ਜਿਹੜਾ ਸਾਈਬਰ ਅਟੈਕ ਦੀ ਜਿਹੜੀ ਹੈ ਗਲੋਬਲ, ਉਹਦੇ ਲਈ ਤਿਆਰੀ ਹੋ ਰਹੀ ਹੈ ਪ੍ਰੋਪਰ ਚੰਗੀ ਤਰ੍ਹਾਂ ਦੇ ਨਾਲ। ਤੇ ਉਹਦੇ ਵਿੱਚੋਂ ਇੱਕ ਦੋ ਉਹਨਾਂ ਨੇ ਜਿਹੜੇ ਕੀਤੇ ਵੀ ਨੇ, ਟੈਸਟ ਵੀ ਕੀਤੇ ਨੇ, ਉਹ ਵੀ ਹੋ ਰਹੇ ਨੇ। ਤੇ ਜਿਹੜਾ ਕੋਵਿਡ ਦਾ ਜਿਹੜਾ ਪੋਲੀਟੀਕਲ ਪ੍ਰੋਗਰਾਮ, ਉਹਨਾਂ ਨੇ ਕੰਪਲੀਟਲੀ ਯੂਕੇ ਵਿੱਚ ਕਲੈਪਸ ਹੋ ਚੁੱਕਾ ਹੈ। ਇਹ ਮੈਂ ਸੰਗਤਾਂ ਨੂੰ ਦੱਸਣਾ। ਜਿੱਦਾਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਬੋਰਿਸ ਜੌਨਸਨ ਨੇ ਕਿ ਆਹ ਬੰਦ ਕਰ ਦਾਂਗੇ ਹੁਣ ਅਸੀਂ, ਮੈਂਡੇਟ ਨਹੀਂ ਉਹ ਕੁਝ ਦੇਖਣ ਨੂੰ ਆ ਰਿਹਾ ਉੱਥੇ, ਮਤਲਬ ਕਿ ਉਹਨਾਂ ਨੇ ਉਹ ਮੈਂਡੇਟ ਹਟਾ ਦੀਆਂ ਕਾਫੀ ਆ। ਨਹੀਂ, ਉਹ ਜਿਹੜੀ ਮੇਨ ਗੱਲ ਇਸ ਤਰ੍ਹਾਂ ਹੋ ਗਈ ਨਾ ਭਾਜੀ, ਵੀ ਕੋਈ ਮੰਨਦਾ ਨਹੀਂ ਪਿਆ। ਸਭ ਤੋਂ ਵੱਡੀ ਬੇਸ਼ਰਮੀ ਨੂੰ ਉਹਨਾਂ ਨੂੰ ਕਰਨਾ ਪਿਆ। ਹਾਂ, ਕਿਉਂਕਿ ਉਹ ਕਰਨ ਨਾ ਕਰਨ ਹੁਣ ਕੋਈ ਮਤਲਬ ਹੀ ਨਹੀਂ ਰਹਿ ਗਿਆ। ਕਿਉਂਕਿ ਹੁਣ ਜਿਹੜੇ ਸਾਡੇ ਸੈਂਟਰ ਖੁੱਲੇ ਨੇ, ਵੈਕਸੀਨ ਸੈਂਟਰ ਖੁੱਲੇ ਨੇ, ਉੱਥੇ ਕੋਈ ਟੀਕਾ ਨਹੀਂ ਲਵਾਉਣ ਜਾ ਰਿਹਾ। 2 ਤੋਂ 3 ਮਹੀਨੇ, 2 ਮਹੀਨਿਆਂ ਤੋਂ ਉੱਤੇ ਹੋ ਚੱਲਾ। ਜਿੱਥੇ ਜਾ ਵੀ ਰਿਹਾ ਉੱਥੇ ਬਹੁਤ ਘੱਟ ਨੰਬਰ ਜਾ ਰਹੇ ਨੇ। ਤੇ ਕਈ ਵਾਲੇ ਤੇ ਏਦਾਂ ਦੇ ਹਾਲਾਤ ਹੁੰਦੇ ਨੇ ਕਿ ਜਿੱਲੇ ਸਾਡੇ ਬੰਦੇ ਕਈ ਵਾਰੀ ਪ੍ਰੋਟੈਸਟ ਕਰਨ ਜਾਂਦੇ ਨੇ, ਉਹ ਕਹਿੰਦੇ ਵੀ ਤੁਸੀਂ ਆਏ ਆ ਸਵੇਰ ਦੇ, ਹੋਰ ਤੇ ਕੋਈ ਆਇਆ ਨਹੀਂ ਹੈ। ਤੇ ਇਹੋ ਜਿਹੇ ਹਾਲਾਤ ਹੋ ਚੁੱਕੇ ਨੇ। ਕਿਉਂਕਿ ਦੇਖੋ ਜਿਹੜੇ ਵੈਕਸੀਨ ਹੈ, ਵੈਕਸੀਨ ਇਜ਼ ਕੀ। ਯੂ ਸਟਾਪ ਦ ਵੈਕਸੀਨ, ਯੂ ਸਟਾਪ ਦ ਪ੍ਰੋਗਰਾਮ। ਪਰ ਇੱਕ ਗੱਲ ਹੋਰ ਜ਼ਰੂਰ ਦੱਸਣਾ ਚਾਹੁੰਦਾ, ਯੂ ਸਟਾਪ ਫੋਲੋਇੰਗ ਦੇਅਰ ਮੈਂਡੇਟਸ। ਮਾਸਕ ਨੂੰ ਨਾ ਮੰਨੋ, ਇਹਨਾਂ ਦੇ ਸੋਸ਼ਲ ਰਿਸਟ੍ਰਿਕਸ਼ਨਸ ਨੂੰ ਨਾ ਮੰਨੋ। ਜਿੱਲੇ ਤੁਸੀਂ ਇਹਨਾਂ ਨੂੰ ਨਹੀਂ ਮੰਨਦੇ, ਫਿਰ ਸਰਕਾਰ ਨਹੀਂ ਕੁਝ ਕਰ ਸਕਦੀ। ਪਰ ਜਿਹੜੀ ਮੁਸ਼ਕਲ ਜਿਹੜੀ ਹੁਣ ਤੁਹਾਨੂੰ ਕੈਨੇਡਾ 'ਚ ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਹੈਗੀ ਆ, ਉਹ ਹੈਗੀ ਆ ਪੋਪੂਲੇਸ਼ਨ ਇਟਸੈਲਫ। ਕਿਉਂਕਿ ਆਬਾਦੀ ਘੱਟ ਹੋਣ ਦੇ ਕਾਰਨ ਸਾਡੀ ਆਬਾਦੀ ਵੀ ਘੱਟ, ਸਾਡੀ ਜਗ੍ਹਾ ਵੀ ਕੈਨੇਡਾ 'ਚ ਲਾਈਕ ਸੈਕੰਡ ਲਾਰਜੈਸਟ, ਜਗ੍ਹਾ ਵੀ ਬਹੁਤ ਖਿੰਡੇ ਹੋਏ ਅਸੀਂ। ਅਸੀਂ ਸਾਡਾ ਇੱਥੇ ਆਪ ਹੀ ਹਾਲ ਹੈ। We are such a small 5 million and then split into 2 islands. ਤੇ ਉਹ ਆਈਲੈਂਡਸ ਦੇ ਵਿੱਚ ਹੁਣ ਇੰਟਰ ਆਈਲੈਂਡ ਫੈਰੀ ਹੈਗੀ ਹੈ। ਹੁਣ ਲੋਕੀ ਪ੍ਰਾਈਵੇਟ ਬੋਟਸ ਲਾ ਰਹੇ ਨੇ ਬਿਟਵੀਨ ਦ 2 ਆਈਲੈਂਡਸ। ਜੇ ਤੁਸੀਂ ਇੰਟਰ ਆਈਲੈਂਡ ਫੈਰੀ ਤੇ ਜਾਣਾ ਹੈ, ਪਲੇਨ ਤੇ ਜਾਣਾ, ਯੂ ਨੀਡ ਕੋਵਿਡ ਟੈਸਟ, ਯੂ ਨੀਡ ਅ ਕਲੀਅਰ ਪ੍ਰੂਫ। ਉਹ ਨਹੀਂ ਹੋ ਪਾ ਰਿਹਾ। ਤੇ ਉੱਤੋਂ ਹੁਣ ਦੇਸੀ, ਜੇ ਮੈਂ ਦੱਸਾਂ, there's a very small migrant population here. ਉਹ ਤੇ ਫੇਲਿਅਰ ਦੇਖੋ, ਜਿਹੜੀ ਆਪਾਂ ਇਮੀਗ੍ਰੇਸ਼ਨ ਦੀ ਅਲਟੀਮੇਟ ਪ੍ਰੋਬਲਮ ਇਹੀ ਹੁੰਦੀ ਹੈ ਨਾ, to get get used to the political discourse of a country into a new country. It will take you too long. They don't want to. ਪਿਛਲੇ 3 ਸਾਲਾਂ ਤੋਂ ਸਾਡੇ ਫਾਰਮ ਤੇ ਆਉਂਦੇ ਹੁੰਦੇ ਸੀ ਹਰ ਸਾਲ ਲੋਹੜੀ and everything. This year I have been mandated out because I don't have a vaccine certificate. ਤੇ ਦੇਸੀਆਂ ਨੇ ਲੋਹੜੀ ਫੰਕਸ਼ਨ ਤੇ ਵੈਕਸੀਨ ਸਰਟੀਫਿਕੇਟ ਮੰਗਿਆ। ਤੇ ਸਰਕਾਰ ਨੂੰ ਤਾਂ ਕਰਨ ਦੀ ਲੋੜ ਹੀ ਨਹੀਂ ਹੈ। ਆਪਦਾ ਹੀ ਹਾਲ ਇੰਨਾ ਮਾੜਾ ਹੈ ਕਿ ਕਿਸੇ ਹੋਰ ਨੂੰ ਤਾਂ ਕੀ ਕਹੀਏ ਕਿ ਗਵਰਨਮੈਂਟ ਕਰ ਰਹੀ ਹੈ, ਆਪਦਾ ਹੀ ਨਹੀਂ ਦੇਖਦੇ। ਸਾਡੇ ਅੱਜ ਗੁਰਦੁਆਰੇ ਹੋ ਰਿਹਾ, ਸਰੀ 'ਚ ਗੁਰਦੁਆਰਾ, ਤੇ ਉੱਥੇ ਅੱਜ ਵੈਕਸੀਨੇਸ਼ਨ ਚੱਲ ਰਹੀ। ਨਾਲੇ ਅਸੀਂ ਕਈ ਵਾਰ ਗਏ ਉਹ ਗੁਰਦੁਆਰੇ ਤੇ ਪ੍ਰਚਾਰ ਵੀ ਕੀਤਾ। ਪਰ ਅਗੇਨ ਸਾਡੀਆਂ ਕਮੇਟੀਆਂ ਉੱਥੇ ਗੁਰਦੁਆਰੇ ਦੀਆਂ ਕਹਿੰਦੀਆਂ ਜੀ ਸਰਕਾਰ ਪੈਸੇ ਦੇ ਭਾਜੀ, ਪੈਸੇ ਪਤਾ ਕੀ, ਮੈਂ ਤੁਹਾਨੂੰ ਦੱਸਦਾ ਕੀ ਹੋਣ ਡਿਆ ਗੁਰਦੁਆਰਿਆਂ ਦੇ ਵਿੱਚ। ਜਿੱਦਾਂ ਹੁਣ ਸਾਡੇ ਯੂਕੇ ਦਾ ਜਿਹੜਾ ਹਾਲਾਤ ਹੈ, ਇਹਦੇ ਵਿੱਚ ਕੋਈ ਲੁਕੇ ਨਹੀਂ ਹੈਗੇ।
ਜਿੱਦਾਂ ਇੰਫਰਾਸਟ੍ਰਕਚਰ ਬਣਿਆ ਨਾ, ਫਾਈਨੈਂਸ਼ੀਅਲ ਇੰਫਰਾਸਟ੍ਰਕਚਰ ਹੈ, ਜਿਹੜੀ ਗਵਰਨਮੈਂਟ ਹੈ ਉਹਨੇ ਸਿੱਧੇ ਤੌਰ ਤੇ ਇਹਨਾਂ ਦੇ ਬੈਂਕ ਅਕਾਊਂਟ ਸੀਜ਼ ਕਰਨ ਦੀ ਤੇ ਬਿਲਡਿੰਗ ਸੀਜ਼ ਕਰਨ ਦੀ ਇਹਨਾਂ ਨੂੰ ਸਿੱਧੇ ਤੌਰ ਤੇ ਇਹਨਾਂ ਨਾਲ ਗੱਲ ਹੋਈ ਹੈ। ਤਾਂ ਕਰਕੇ ਇਹ ਜਿਹੜੇ ਬੰਦੇ ਨੇ ਇਹ ਮੂੰਹ ਬੰਦ ਕਰਕੇ ਜੋ ਇਹਨਾਂ ਨੂੰ ਕਿਹਾ ਜਾ ਰਿਹਾ ਉਹ ਕਰਨ ਰਹੇ ਨੇ। ਸਿੱਧਾ ਹੀ ਮੈਨੂੰ ਕਹਿੰਦਾ ਸੀ, ਕਹਿੰਦਾ ਸਾਡਾ ਜਿਹੜਾ ਨੰਬਰ ਆ ਜਿਹੜਾ ਚੈਰਿਟੀ ਦਾ ਜੋ ਵੀ ਉਹ ਚੱਲ ਜੂਗਾ, ਸਾਡਾ ਕੰਟਰੋਲ ਹੋ ਜਾਣਾ ਬਸ। ਨਹੀਂ, ਉਹ ਕਹਿੰਦੇ ਬੈਂਕ ਅਕਾਊਂਟ ਬੰਦ ਹੋ ਜਾਣੇ ਇਹਨਾਂ ਦੇ। ਇਹਨਾਂ ਨੂੰ ਸਿੱਧੇ ਤੌਰ ਤੇ ਦੱਸ ਦਿੱਤਾ ਗਿਆ ਵੀ ਤੁਹਾਡਾ ਗੁਰਦੁਆਰਾ ਹੋ ਕੇ ਖਾਲਸਾ ਤੇ ਹਾਂ, ਨਹੀਂ ਉਹ ਤੇ ਬਹੁਤ ਦੂਰ ਦੀਆਂ ਗੱਲਾਂ। ਉਹ ਤੇ ਬਹੁਤ, ਦੇਖੋ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ, ਪੈਸੇ ਹਮੇਸ਼ਾ ਇੱਥੇ ਲੈਂਦੇ ਨੇ ਦੇਸੀ। I mean ਇੰਨੀ ਵਾਰੀ ਮੈਂ ਕਿਹਾ ਜਦੋਂ ਦੀਵਾਲੀ ਸੀ ਜਾਂ ਕੁਝ ਹੋਰ ਸੀਗਾ, ਗਵਰਨਮੈਂਟ ਫੰਡਿੰਗ ਦੇ ਰਹੀ ਹੈ, ਹੋਲੀ ਫੈਸਟੀਵਲ ਕਲਰ ਗਵਰਨਮੈਂਟ ਫੰਡਿੰਗ ਦੇ ਰਹੀ ਹੈ। ਜਦੋਂ ਤੁਸੀਂ ਸਰਕਾਰ ਦੇ ਮੁਹਤਾਜ ਹੋ ਜਾਂਦੇ ਹੋ, ਭਾਵੇਂ ਤੁਸੀਂ 500 ਪੜ ਰਹੇ ਹੋ, ਭਾਵੇਂ ਤੁਸੀਂ 5000 ਪੜ ਰਹੇ ਹੋ, you have to follow whatever guidelines they lay out, and exactly ਉਹੀ ਹੋ ਰਿਹਾ। ਕੱਲ ਦੁਪਹਿਰ ਦੀ 1 ਵਜੇ ਦੀ ਪ੍ਰੈਸ ਕਾਨਫਰੰਸ ਤੇ ਗਵਰਨਮੈਂਟ ਨੇ, ਮੇਰੇ ਸਵੇਰ ਦੇ 10 ਵਜੇ ਨੇ Wednesday 26 ਜਨਵਰੀ ਦੇ, ਤੇ ਕੱਲ ਦੁਪਹਿਰ ਦੀ 1 ਵਜੇ ਦੀ ਪ੍ਰੈਸ ਇਸਨੇ ਕਾਨਫਰੰਸ ਵਿੱਚ ਜਸਿੰਡਾ ਆਰਡਨ ਨੇ 8 ਸਾਲ ਤੋਂ ਉੱਤੇ ਦੇ ਬੱਚਿਆਂ ਦੇ ਮਾਸਕ ਕੰਪਲਸਰੀ ਕਰਤੇ ਨੇ। ਚਾਈਲਡ ਸਾਈਜ਼ਡ N95s ਆ ਰਹੇ ਨੇ। bandanas, face coverings, cloth masks have been made illegal. We have 9 more days. 3 ਫਰਵਰੀ ਤੋਂ ਉਹ ਹੋ ਰਿਹਾ ਹੈ, so you've been given a week to sort of stop using those ones. ਮੈਂ ਕੱਲ ਆਪਦੇ ਬੱਚਿਆਂ ਨੂੰ ਸ਼ਹਿਰ ਲੈ ਕੇ ਗਈ ਸੀ, ਸਾਥੋਂ 82 ਕਿਲੋਮੀਟਰ ਦੂਰ ਹੈ, ਮੇਰੇ 1-2 ਹੋਰ ਅਪਾਇੰਟਮੈਂਟ ਸੀਗੀਆਂ, ਐਂਡ ਬੇਟੀ ਨੂੰ ਛੱਡਿਆ, ਉਹਦੀ ਹਾਰਸ ਰਾਈਡਿੰਗ ਲੈਸਨ ਸੀਗਾ, ਤੇ ਬੇਟੇ ਨਾਲ ਪਾਰਕ ਚਲੀ ਗਈ। 4 ਸਾਲ ਦਾ ਬੇਟਾ ਮੇਰਾ, ਉਹ ਉੱਥੇ ਬੱਚਿਆਂ ਨੂੰ ਦੇਖ ਕੇ ਉਹ ਇੰਨਾ ਡਰ ਗਿਆ। ਉਹ ਸਲਾਈਡ ਉਹਦੀ ਫੇਵਰੇਟ ਹੁੰਦੀ ਹੈ, ਹਰ ਵਾਰ ਜਾ ਕੇ ਬਾਕੀਆਂ ਨਾਲ ਲੜਦਾ ਕਿ ਮੈਂ ਪਹਿਲਾਂ ਚੜ੍ਹਦਾ। ਹਰ ਇੱਕ ਬੱਚਾ other than one little girl was masked in a park, a 200-acre park. ਇਮੋਸ਼ਨਲੈਸ ਕਰ ਰਹੇ ਆ ਬੱਚਿਆਂ ਨੂੰ ਕਿ ਇਮੋਸ਼ਨ ਨਾ ਕੋਈ ਹੋਵੇ, ਮੇਕਿੰਗ ਕਿਡਸ ਇਮੋਸ਼ਨਲੈਸ। It is the attack is now on our children. ਉਸੇ ਤਰ੍ਹਾਂ ਮੈਂ ਬੇਟੀ ਨੂੰ ਉਹਦੇ ਲੈਸਨ 'ਚ ਛੱਡ ਕੇ ਆਈ। 6 ਘੋੜੇ ਨੇ, 14 ਬੱਚੇ ਨੇ, 3 ਇੰਸਟ੍ਰਕਟਰ ਨੇ। ਆ ਕੇ ਮੈਨੂੰ ਬੇਟੀ ਨੇ ਸਾਰਾ ਦੱਸਿਆ, ਮਮਾ 6 ਘੋੜੇ, ਸਾਰੇ ਇੱਕ ਦਾ ਮੈਨੂੰ ਨਾਂ ਦੱਸਦਾ, the mares were this, the stallions were this. I said, what was the instructor's name? ਕਹਿੰਦੀ ਉਹ ਨਹੀਂ ਮੈਨੂੰ ਯਾਦ। ਮੈਂ ਕਿਹਾ how come? ਕਹਿੰਦੀ when I didn't see his face, I can't remember his name. This is abuse. Yeah, this is, I think what it is, I think the situation is much more graver. I think if we're not here to put anybody down, but the situation in these 3 countries, as I mentioned, is much graver. Foreign mercenaries and billionaires are moving into these 3 countries. They want these 3 countries completely emptied. Be under no doubt that these three countries, they need to cut them completely, just in case the worst case scenario there is X, I mean New Zealand to pehla hi katya hoya, we are halfway across the world, bottom internet blackout, you guys won't know what's happening here. So basically what is happening, the overall agenda remains for these 3 countries to be completely gutted of all of its population. You should be under no delusion. The COVID restrictions will never end, regardless of whatever. When they mean zero COVID, what they mean is zero flu, and that's physically and scientifically not possible. So that never ends. And the problem with that is because of the foreign mercenary armies and security and billionaires moving into these 3 locations as a safe haven for future endeavors, they are willing to kill most of the population one way or another, and they are not going to stop. So the only thing we can look, we will be protesting for you outside your embassies, and we already started that program for I think Australia and Canada, and we can even help you in the case of New Zealand. But I think what you need to realize is this is they are not going to stop, and they are more or less, they have a single agenda, and that's to clear off majority of the population, whoever they can, and they're not, this got nothing to do with COVID. This is about clearing these 3 countries out of all of its population, so it could be used as a safe haven for them, just in worst case scenario, because nobody is going to speak out. Nobody's going to call Trudeau. Nobody is ever going to question Trudeau. The socialists, the left wing throughout the world is not going to question Trudeau no matter what he does. No. Or Jacinda Ardern. She has been lauded on the world stage for the last 3 years.
Yeah, it's the same because she's got left cover. You know, when you want to commit genocide, be a left cover. You know, gives you a green card to commit genocide. Really, so. And we have New Zealand ne is pandemic de which something called as global talent visa shuru karta, and they are bringing people in under one of the New Zealand heroes, Edmund Hillary, jine Everest climb ਕੀਤੀ ਸੀ. Edmund Hillary fellowship page है. ਉਹਦੇ ਤੇ ਜਾ ਕੇ ਦੇਖੋ. They are bringing in people who are in IT, who are foreign mercenaries, citizens, foreign mercenaries. Citizenship of more than one country. They've gotten it over 200 people. They have Poland, Dutch, these are German. All of them hold 4, 4, 5, 5 citizenships. No, these are foreign mercenaries. Basically, what is happening is these are private security and foreign mercenaries. There's a good demand for any fighters and foreign mercenaries who are expert, and these 3 countries are rarely asking for, you know, good payment for anybody who's a good fighter at the moment, who has experience. And ਭੈਣ ਜੀ ਵੀ ਬੋਲਣਾ ਚਾਹੁੰਦੇ ਸੀ ਜੇ ਹਾਂਜੀ ਬੋਲੋ ਹਾਂਜੀ ਅਨਮਿਊਟ ਕਰ ਲਓ ਜੀ, ਤੁਸੀਂ ਕੁਝ ਕਹਿ ਰਹੇ ਸੀ ਪਹਿਲਾਂ, ਕੱਟ ਆਫ ਹੋ ਗਿਆ ਸੀ। ਹਾਂਜੀ ਸੌਰੀ, ਇਹ ਬੜਾ ਡਿਸਟਰਬਿੰਗ ਪੁਆਇੰਟ ਹੈ, ਹੁਣ ਸਮਝ ਨਹੀਂ ਆਉਂਦੀ ਨੂੰ ਡੀਲ ਕਿਸਾ ਕੀਤਾ ਜਾਏ, ਸਪੈਸ਼ਲੀ ਇਨ ਕੈਨੇਡਾ, ਬਿਕਾਜ਼ ਜਿਸ ਤਰ੍ਹਾਂ ਕਿ ਕਈ ਸਾਰਿਆਂ ਨੇ ਕਿਹਾ ਕਿ ਆਪਣੀ ਕਮਿਊਨਿਟੀ ਇਹ ਚੀਜ਼ ਨੂੰ ਸੁਣਨਾ ਹੀ ਨਹੀਂ ਚਾਹੁੰਦੀ, ਨਾ ਇਸ ਚੀਜ਼ ਨੂੰ ਸਮਝਣਾ ਚਾਹੁੰਦੀ ਹੈ। ਔਰ ਸਭ ਤੋਂ ਵੱਡਾ ਪੁਆਇੰਟ ਟੈਕਟਿਕ ਯੂਜ਼ ਕਰ ਰਹੇ ਨੇ, ਨਾ ਇਹਨਾਂ ਨੇ ਕੋਈ ਵਾਰ ਯੂਜ਼ ਕੀਤਾ, ਨਾ ਇਹਨਾਂ ਨੇ ਕੋਈ ਲੜਾਈ, ਨਾ ਪੈਸੇ, ਨਾ ਕੁਛ, ਇਹਨਾਂ ਨੇ ਸਿੱਧਾ ਯੂਥ ਤੇ ਅਟੈਕ ਕੀਤਾ, ਉਹਨਾਂ ਦੀ ਮੈਂਟਲ ਸਟੇਬਿਲਿਟੀ ਤੇ ਅਟੈਕ ਕੀਤਾ, ਤਾਂ ਕਿ ਇੱਕ ਵਾਰੀ ਉਹ ਕਰਪਟ ਹੋ ਗਿਆ, ਖਰਾਬ ਹੋ ਗਿਆ ਸਿਸਟਮ, ਉਹਨੂੰ ਠੀਕ ਕਰਦਿਆਂ ਕਈ ਜਨਰੇਸ਼ਨ ਲੱਗ ਜਾਣਗੀਆਂ। ਤੇ ਇਹਦੇ ਕਰਕੇ ਬੱਚਿਆਂ ਨੇ ਤੇ ਆਲਰੇਡੀ ਸਫਰ ਕਰ ਰਹੇ ਨੇ, ਚਲੋ ਮੋਮੈਂਟਰਲੀ ਸਾਰੇ ਸੋਚ ਰਹੇ ਸੀ ਠੀਕ ਹੋ ਜਾਏਗਾ, ਬਟ ਇਟਸ ਗੈਟਿੰਗ ਵਰਸ। ਐਂਡ ਤੁਸੀਂ ਜਿਹਦੇ ਨਾਲ ਗੱਲ ਕਰੋ ਆਪਣੀ ਕਮਿਊਨਿਟੀ, ਜਿਸ ਤਰ੍ਹਾਂ ਭੈਣ ਜੀ ਕਹਿ ਰਹੇ ਸੀ ਕਿ ਦੇ ਆਰ ਡਿਮਾਂਡਿੰਗ ਕਿ ਤੁਸੀਂ ਸ਼ੋ ਕਰੋ ਵੈਕਸੀਨ, ਪਾਸਪੋਰਟ, ਇਹ ਕਰੋ ਉਹ ਕਰੋ, there is no escape from anywhere. It's like a very deep it's really bad actually, it's really really bad. When I don't know ਜਿਹੜੇ ਟਰੱਕਰ ਕਨਵੋਏ ਕਰ ਰਹੇ ਨੇ, this is like ਜਿਸ ਤਰ੍ਹਾਂ ਇੰਡੀਆ ਦੇ ਵਿੱਚ ਮੋਦੀ ਦੇ ਟਾਈਮ ਦੇ ਉੱਤੇ ਫਾਰਮਰ ਬੈਠੇ ਸੀ ਤੇ ਉਹ ਇਗਨੋਰ ਹੀ ਕਰਦਾ ਸੀ ਉਹਨਾਂ ਨੂੰ। Trudeau hasn't even given any kind of recognition ਕਿ ਕੁਝ ਹੋ ਰਿਹਾ ਨਹੀਂ ਹੋ ਰਿਹਾ, he just doesn't want to even acknowledge what's going on. ਉਹ ਡਿਵਾਈਡ ਕਰ ਰਹੇ ਨੇ ਦੂਜੇ ਟਰੱਕਰਾਂ ਨੂੰ, ਜਿਹੜੇ ਅਲਾਈਅੰਸ ਆ ਉਹਨਾਂ ਦੇ, ਜਿਹੜੇ ਉਹਨਾਂ ਦੇ ਅੰਡਰ ਉਹਨਾਂ ਦੇ ਰਾਹੀਂ ਡਿਵਾਈਡ ਕਰ ਰਹੇ ਨੇ। ਯਾ ਕੈਨੇਡੀਅਨ ਟਰੱਕਰ ਐਸੋਸੀਏਸ਼ਨ ਮਤਲਬ ਵਿੱਚੋਂ ਭੱਜ ਗਈ ਹੈ ਨਾ, ਉਹਨਾਂ ਨੇ ਆਪ ਹੀ ਕਹਤਾ ਕਿ we are not part of this, ਸਾਰੇ statistics wrong ਹਨ, ਸਾਰੇ numbers incorrect ਹਨ, nobody's questioning the integrity of this whole thing, it's just gone really out of control. ਆਪਣੇ 6 ਮਿੰਟ ਰਹਿੰਦੇ ਨੇ ਤੇ ਹੋਰ ਆਪਣੇ ਕੋਈ ਕਿਸੇ ਨੇ ਐਡ ਕਰਨੇ ਕਮੈਂਟ ਜਾਂ ਵੀਰ ਜੀ ਨੇ? Yeah, just wanted to add on the Canada issue with the trucks, and I think people should be aware the situation in Washington DC regarding mass food shortages, even in Michigan. And I think people need to just get this, because the main target, because America, they can set up, people can set up enough supply chains of one way or another. But the Canada, the way it's reliant on the border and it's a supply route, I would like to, you know, give heads up to my brothers and sisters in Canada that you need to, get your everything organized, because the way the politics is in that country, and whatever happens in America is going to have 2 or 3 times the damning effect in Canada because of the border situation. And if they're having food shortages in Michigan and in Washington DC, and food rationing, they're talking about food rationing in America. You know, just imagine what is going to be the situation in 2 to 3 months. And you know, as far as Trudeau and his so-called Indian cabinet is concerned, these people, you know, they're brain dead zombies anyway. They're going to justify regardless of what happens. You just need to, at the moment, you need to get fully ready, mobilized at a local level. ਇਸ ਗੱਲ ਦੀ ਹਜੇ ਕਾਫੀ ਘਾਟ ਆ ਸਾਡੇ, ਮਤਲਬ ਹੈਗੇ ਨੇ ਫਾਰਮਸ, ਬਟ ਅਗੇਨ ਉਹ ਜਿਵੇਂ ਕਮਿਊਨਿਟੀ ਨਾਲ ਡਾਇਰੈਕਟਲੀ ਕਨੈਕਟਡ ਨਹੀਂ, ਉਹ ਸਾਰੀ ਸਪਲਾਈ ਚੇਨ ਦੇ ਰਾਹੀਂ ਕਨੈਕਟਡ ਨੇ। ਸੋ ਕੁਝ ਪ੍ਰੋਜੈਕਟ ਹੈਗੇ ਨੇ ਤੇ ਮੈਂ ਵੀ ਥੋੜਾ ਇਨਵੋਲਵਡ ਆ, ਉਹ ਫਾਰਮਿੰਗ ਦਾ ਲੋਕਲੀ ਕਮਿਊਨਿਟੀ ਹਬਸ ਬਣਾ ਰਹੇ ਨੇ ਕਿ ਉੱਥੇ ਸ਼ੁਰੂ ਕਰਨ। ਏਦਾਂ ਦੀ ਲੋੜ ਹੈ, ਕਿਉਂਕਿ ਜਦੋਂ ਆਪਾਂ ਖਾਣੇ ਤੇ ਆਪਦੇ ਤੇ ਸੈਲਫ ਡਿਪੈਂਡੈਂਟ ਹੋ ਗਏ, so we are less impacted. ਨਾ ਭਾਜੀ, ਉਹਨਾਂ ਨੂੰ ਤੁਸੀਂ ਜਿੱਦਾਂ ਨਾ, ਕਿਉਂਕਿ ਜੇ ਵਾਸ਼ਿੰਗਟਨ ਡੀਸੀ, ਮਿਸ਼ੀਗਨ ਤੇ ਇਦਾਂ ਦੀਆਂ ਸਟੇਟਸ ਵਿੱਚ ਆ ਰਿਹਾ ਨਾ, ਤੇ ਨੈਕਸਟ ਸਟਾਪ, ਕਿਉਂਕਿ ਦੇਖੋ ਅਮਰੀਕਾ ਨੇ ਆਪਣੇ ਅਲਬਰਟਾ ਚ ਆਲਰੇਡੀ ਹੋ ਰਿਹਾ, ਉੱਥੇ ਦੇ ਪ੍ਰੀਮੀਅਰ ਨੇ ਕਿਹਾ ਵੀ ਹੈ ਕਿ ਇਹ ਮਤਲਬ
ਕਿਉਂਕਿ ਇਹ ਜਿਹੜੇ ਫੂਡ ਸ਼ੋਰਟੇजेस ਆ ਗਏ ਨਾ ਸਾਰਿਆਂ ਨੇ ਨੈਕਸਟ ਸਟੈਪ ਤੇ ਇਹਨਾਂ ਨੇ ਪਿੱਛੇ ਹਟ ਜਾਣਾ ਤੁਹਾਨੂੰ ਹੁਣ, ਕਿਉਂਕਿ ਟਾਈਮ ਇਹ ਹੁੰਦਾ ਮੋਬਿਲਾਈਜ਼ ਕਰਨ ਦਾ ਹੁਣ, ਕਿਉਂਕਿ ਦੇਖੋ ਹੁਣ ਜਿਹੜੇ ਨਾ ਦੋ ਚੀਜ਼ਾਂ ਹੁੰਦੀਆਂ, ਅਸੀਂ ਹੁਣ ਕਈ ਗੁਰਦੁਆਰੇ ਨੇ ਜਿਨ੍ਹਾਂ ਵਿੱਚ ਜਾ ਕੇ ਅਸੀਂ ਆਪਾਂ ਮਾੜਾ ਮੋਟਾ ਜੇ ਅਸੀਂ ਕੁਝ ਕਰਨਾ ਚਾਹੀਏ ਤੇ ਕਰ ਸਕਦੇ ਹਾਂ। ਅਸੀਂ ਜਾਣਬੁੱਝ ਕੇ ਜਿਹੜਾ ਆਪਣੀ ਜਿਹੜੀ ਕਨਸੈਂਟਰੇਸ਼ਨ ਹੈ ਗੁਰਦੁਆਰਿਆਂ 'ਚ ਨਹੀਂ ਲਾਈ, ਕਿਉਂਕਿ ਸੰਗਤ ਨੂੰ ਜਾਗਰਤ ਗੁਰਦੁਆਰੇ ਤੋਂ ਬਾਹਰ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਗੁਰਦੁਆਰੇ ਤੇ ਹੁਣ ਜਿਹੜੇ ਆ ਦੇ ਗਿਵਨ ਅਪ ਦ ਗੋਸਟ, ਨਾ ਉੱਥੇ ਧਰਮ ਦੀ ਗੱਲ ਰਹਿ ਗਈ ਹੈ ਤੇ ਨਾ ਹੀ ਉੱਥੇ ਕੋਈ ਹੋਰ ਕੋਈ ਚੰਗੀ ਗੱਲ ਰਹਿ ਗਈ ਹੈ। ਉਹ ਤੇ ਸਾਰੇ ਕਰੋਨਾ ਧਾਰੀ ਬਣ ਚੁੱਕੇ ਨੇ, ਉਹਨਾਂ ਨੂੰ ਸਵੇਰੇ ਮੈਂ ਤਾਂ ਨਾ ਬਿਲਕੁਲ ਇੱਕ ਟਾਈਮ ਹੁੰਦਾ ਸੀ ਆ ਸੋਚੀਦਾ ਸੀ ਮੇਰੇ ਤੋਂ ਜਿੱਥੇ ਮੈਂ ਬੈਠੀ ਹਾਂ ਨਿਊਜ਼ੀਲੈਂਡ, ਮੇਰੇ ਤੋਂ ਦ ਕਲੋਜ਼ੈਸਟ ਗੁਰਦੁਆਰਾ ਇਜ਼ 545 ਕਿਲੋਮੀਟਰਸ ਅਵੇ, ਕ੍ਰਾਈਸਟਚਰਚ ਉਹ ਜਗ੍ਹਾ ਹੈ ਜਿੱਥੇ ਮਾਸ ਸ਼ੂਟਿੰਗ ਹੋਈ ਸੀ ਮੌਸਕ 'ਚ 2019, ਤੇ ਗੁਰਦੁਆਰੇ ਤਾਂ ਜਾ ਨਹੀਂ ਜਾਂਦਾ ਮੈਂ, ਹੁਣ ਪਿੱਛੇ ਹੀ ਘਰੇ ਗੁਟਕੇ ਹੈਗੇ ਨੇ ਤੇ ਇੱਥੇ ਹੀ ਕਰੀਦਾ। ਬਟ ਹੁਣ ਅਸੀਂ ਇੱਥੇ ਵਾਲੇ ਦੇਸੀ ਹੈਗੇ ਨੇ ਇਨ ਫਾਰਮਿੰਗ, ਜਿਹੜੇ ਹੈਗੇ ਨੇ they are 4th 5th generation, there's not many like my husband and I who left banking jobs, got fed up of corporate banking ਤੇ ਇੱਥੇ ਆ ਕੇ ਸ਼ੁਰੂ ਕੀਤਾ। ਹੁਣ ਅਸੀਂ ਇੱਥੇ community hubs ਛੋਟੀਆਂ ਸ਼ੁਰੂ ਕਰ ਰਹੇ ਹਾਂ। But luckily on a farm you are still allowed guns, you have to put an animal down, ਤੇ ਸਾਡੇ ਇੱਥੇ we are 5 houses in 1700 acres, 770 hectares, deer ਹੈਗੇ ਨੇ, you still have enough wildlife that is not being poisoned by the mass thada Department of Conservation jehda otherwise public land te na baits launda। So we are setting up stuff like this on a smaller local level ke jehdiyan agge food shortages aani hai, kyunki New Zealand di winter shuru honi hai April ch, and South Island, I mean I am 10 kilometers from the southern ocean jehda gaah janda hai Antarctica nu, our winters are harsh। already ਅਸੀਂ ਸ਼ਹਿਰ ਤੋਂ 82 ਕਿਲੋਮੀਟਰ ਦੂਰ ਹੈ, ਕਿੰਨੀ ਵਾਰੀ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ ਕਿ you can't even cross, ਅੱਗੇ bridge ਹੈ, ਖਰਾਬ ਹੀ ਹਾਲ ਰਹਿੰਦਾ ਹੈ। You get cut off. We get cut off. So we are prepping on this basis. There is people who bought mass chillers, we've got a couple of local butchers ਇੱਕ ਦੋ ਜਗ੍ਹਾ ਜਿਨ੍ਹਾਂ ਨੇ ਆਪਣੇ they have their rig if it comes to this. It is so we are preparing on this level. ਟੋਂਗਾ ਆਈਲੈਂਡ ਦਾ eruption ਹੋਇਆ, ਤੁਹਾਡਾ ਤਾਂ ਨਹੀਂ ਕੋਈ ਖਾਸ ਅਸਰ ਹੋਇਆ ਤੁਹਾਡੇ ਏਰੀਆ 'ਚ? ਨਹੀਂ ਜੀ, ਇੱਥੇ ਕੁਛ ਨਹੀਂ ਹੋਇਆ, but it was very weird because we are so far away from Tonga, couple of 1,000 kilometers, ਤੇ ਇੱਥੋਂ ਤੱਕ banks ਸੁਣ ਰਹੀਆਂ ਸੀਗੀਆਂ। It is uncanny. I've reached that stage where I disregard nothing. Who knows what has happened? But no water, nothing, and I'm so close to the coast. Tide thoda bahut fark paya siga, but other than that, the real story is the fiber optic which got cut off, or which they are claiming। ਕਿਉਂਕਿ ਨਾਲ ਦੀ ਨਾਲ ਸਾਡੇ PM ਨੇ ਉਹਨਾਂ ਨੂੰ ਪਾਇਆ ਜੀ ਮੇਲ Starlink, Elon Musk ਨੂੰ, ਅਤੇ ਉਹ ਖਬਰਾਂ Prime Minister is saving Tonga, and I'm like, she doesn't save anyone. When you start talking about this, my bullshit ਹਾਂਜੀ ਨਹੀਂ ਜਿਹੜੀ ਅਸਲ ਸਟੋਰੀ ਜਿਹੜੀ ਉਹ ਬਾਰ-ਬਾਰ ਦੱਸ ਰਹੇ ਨੇ ਨਾ, ਉਹ ਇਹ ਦੱਸ ਰਹੇ ਨੇ ਕਿ ਜਿਹੜੀਆਂ ਓਸ਼ਨ ਦੇ ਵਿੱਚ ਮੇਨ ਫਾਈਬਰ ਆਪਟਿਕਸ ਪਈਆਂ ਨੇ ਉਹ ਡੈਮੇਜ ਹੋ ਗਈਆਂ, ਉਹਨਾਂ ਨੂੰ ਇਹ ਰਿਪੇਅਰ ਕਰਨਾ। ਉਹੀ ਸਟਾਰਲਿੰਕ ਤੋਂ ਕਹਿੰਦੇ ਕਿ ਉਹਦੇ ਤੇ ਜ਼ਿਆਦਾ ਡਿਪੈਂਡੈਂਟ ਬਣ ਰਿਹਾ ਹੈ। ਹਾਂਜੀ ਉਹ ਚੱਕਰ ਜਿਹੜਾ ਅਸਲ ਵਿੱਚ ਸਾਰੀ ਸਟੇਜ ਸੈੱਟ ਕੀਤੀ ਜਾ ਰਹੀ ਹੈ। ਐਗਜ਼ੈਕਟਲੀ, ਇਟ ਵਾਸ ਵੈਰੀ ਕਨਵੀਨੀਐਂਟ। ਇੱਥੇ ਹੋਇਆ, ਸਾਡੇ PM ਨੇ ਉਹਨੂੰ ਮੇਲ ਪਾਈ, ਅਖਬਾਰ 'ਚ ਡੋ ਨੋਟਿਸ ਆਏ, ਗੈਟਿੰਗ ਰੀਕਨੈਕਟਿੰਗ ਟੂ ਟੋਂਗਾ। ਆਪਣੇ ਮਿੰਟ ਤੋਂ ਥੋੜਾ ਹੀ ਰਹਿ ਗਿਆ ਤੇ ਥੋੜੇ ਸੈਕਿੰਡਾਂ ਨੂੰ ਆਪਣਾ ਸ਼ਾਇਦ ਕੱਟ ਆਫ ਹੋ ਜਾਵੇ, ਤੇ ਆਪਾਂ ਫਿਰ ਏਦਾਂ ਕੋਸ਼ਿਸ਼ ਕਰੀਏ ਕਿ ਆਪਾਂ ਐਵਰੀ ਵੀਕ ਜਾਂ ਕੁਝ ਦਿਨ ਬਾਅਦ ਹਾਂਜੀ ਇੱਕ ਮੇਰੇ ਖਿਆਲ ਨਾਲ ਆਪਾਂ ਹੋਰ ਰੱਖਦੇ ਹਾਂ, ਕਿਉਂਕਿ ਆਪਣਾ ਜਿਹੜੀ ਕਾਨਫਰੰਸ ਹੋਣੀ ਹੈ ਉਹ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੀ ਲਾਈਵ ਹੀ ਹੋਵੇ। ਆਪਾਂ ਫਤਿਹ ਬੁਲਾ ਦੀ, ਹੋਰ ਨਾ ਕੱਟ ਆਫ ਹੋ ਜਾਵੇ ਫਿਰ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।